चल रहे हैं असीं तुहानूं दिखाने हैं कि जिथे साडी वुड कारविंग जिहड़ी है जां दरवाजे जिहड़े ने उहनां नूं रीस्टोर किया जा रहा और दरवाजे दे उत्ते बहुत ही सोहणे किस्म दे जिहड़े बेल बूटे बने ने फुलकारियां होईयां होईयां ने और सोहणी जी लक्कड़ दे बने हुए बड़े बड़े प्यारे पीस जिहड़े ने उहनां नूं रंग हटाया तो मैं भी नहीं पछाण सकिया। जदों मैं अंदर आया तो मैं इन्हां नूं कहा तुसीं इह बूहे नवें ला रहे हो तो कह रहे जी उन्होंने हस के दसिया बूहे नवे तो नहीं है ये तो बूहे पुराने ने इन्हों सिर्फ आप रीस्टोर कर रहे हैं कैमिकल सफाई हो रही है और उस तो बाद सिर्फ ओरिजिनल जोड़ा पॉलिश किया जाएगा जिद लक्कड़ की अपनी देख इन्नी सोहनी है ये तो पेंट करने की लड़ ही नहीं है। चल रहे अगे दिखाने जी। हाँ जी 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 तला भाई जी सर ए असी बूहे ला छड़े सी तो यदि असी सफाई की पेंट पेंट रिमूवल नाल जरा सोल्यूशन से देसी सोल्यूशन नाल असी सारा पेंट रिमूव किया थोड़ा थोड़ा जो हाले भी रह गया लेकिन यह रगड़ाई नाल रेगमाल नाल रिमूव हो सकता है। वह साढ़े कारीगर साहब लगे ने उस्ताद जी लगे ने तो यह सारे तुम थोड़े जे दर्जा देख रहे हो इतों रेगमाल नाल असी सफाई सफाई यदि थोड़ी जी होनी होर निकाल लांगे सारा जिहड़ा फसिया है ना पेंट ते रेगमाल नाल ते ऐ साफ हो जाएगा होर बहुत ही बढ़िया लग रहा है जी देख के जी और ऐ फूल भी जड़े ने इस तरह लग रहे कुछ फूल है तुसी ऐ फूल देख रहे हो ठीक है जी ऐ फूल देख रहे हो एथों ओ फूल मिसिंग सीगे एथों ओ फूल मिसिंग सीगे ओ एक मास्टरपीस असी निकाल लिया सी ऐ मास्टरपीस लाहौर जाके जड़े सारे दूसरे कार्विंग वाली टीम है वो उस इसी तरह का कटआउट लेके ओदे ते कार्विंग करेगी ते सेम कार्विंग इत्थे आएगी इत्थे आएगी ए तीन चार मिसिंग सीगे ठीक है जी ते ए तुसी पीछे देख रहे हो थोड़ा जिहा पार्ट इथों लकड़ भी मिसिंग सी मिसिंग सी ए पार्ट मिसिंग सी इहनू पिछों असी जिसे कह लो सर्जरी कीती है पीछे पिछों ए तुसी देख सकदे जी लकड़ दी भी सर्जरी हुंदी है बूहां दी भी बिल्कुल जी साडे जिहड़े कारीगर जिहड़े एक्सपर्ट टीम है वो बिल्कुल इहनू कीता जिवें सर्जरी होई सर्जरी कीती है नाल मिल गया ते एदी होर जदों सफाई होएगी पॉलिश होएगी तो पता ही नहीं लगेगा कि क्योंकि ए मिसिंग सी ना इस जगह दे उत्ते मेरा ख्याल ओ जिहड़े लगे हुंदे सन की कहंदे ने आपां तां पंजाबी च लाटू कहंदे ने जी जिहड़े ओ जां तां सिरामिक दे हुंदे ने जां मार्बल दे किसी चीज दे हुंदे ने गोल गोल छोटे रेलवे दे क्वार्टर घरां च देखो ना जी आपां इस तरह कर करके उन्हां नूं घुमाने रहने आ गोल गोल फड़ के दरवाजा खोल ही दे आ ते इहदा की है इस जगह दे उत्ते इस जगह ते फुल ही सीगे ते ए जड़ा है ना पीतल दे किल जड़ा है ना ओ वापस अंदर जड़ा है एनु नेल इन कर देंगे। अच्छा एदे ते कुछ सीगा नहीं ओके एदे ते कुछ एदे ते कुछ नहीं सीगा। अच्छा दरवाजे दे अंदर ही बैक दरवाजे अंदर हां जी बैक वापस हो जाए क्योंकि ओके मैं समझा शायद लाटू ने नहीं एनु खिच के ना ए पीस जदों पाया सी असी ते इस वजह तो ए जड़ा टाइट होया सी एनु लूज करके तो फिर असी ओ पीस अंदर डालिया नहीं सर ओही पुरानी अलमारी जड़ी अंदर सीगी ओनू असी सफाई करके रगड़ाई करके ओदे ते ए पॉलिश नू पॉलिशिंग प्रोसेस एदा चल रहा ये तो इस तरह लग रहा जिवें हुण बन के आया होए लेकिन ट्रांसपोर्टेशन दे खर्चे बचाउण वास्ते जेलम दे विच जिहड़ी सी वुड कटिंग वुड डिजाइनिंग वुड कर्विंग और फर्नीचर दीआं बहुत सारीआं दुकानां हुंदीआं सी इत्थों आ के वड्डे वड्डे पार्ट्स लक्कड़ दे जिहड़े ने पूरे पंजाब दे विच सप्लाई कीते जांदे सी नॉर्थ वैसट पंजाब दे विच। सो इस गुरु घर दे विच एक अनेक और यूनीक गल है कि लक्कड़ का काम बहुत ही नफासत नाल कीता होया आपां तुहानूं अंदरों भी जाके दिखावांगे ते उसे तरह ही तुसीं देखो साडे जिथों जिहड़े जिहड़े पार्ट मिसिंग ने उहदी इक छोटी जिही वर्कशॉप जिहड़ी है तुहानूं इत्थे लगी हुई भी नज़र आ रही है कि भाई साहब रगड़ाई करके सफाई कर रहे ने उही पुराने बूहे
ਉਹੀ ਬਾਰੀਆਂ ਉਹੀ ਫੱਟੀਆਂ ਨਿੱਕੀਆਂ ਨਿੱਕੀਆਂ ਤੁਸੀਂ ਦੇਖੋ ਸਾਈਡ 'ਤੇ ਲੱਗੇ ਹੋਏ ਪੀਸ ਜਿਹੜੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾ ਰਿਹਾ ਗ੍ਰੀਨ ਕਲਰ ਨੂੰ ਤੋਂ ਰਿਮੂਵ ਕਰਕੇ ਅਸਲ ਕਲਰ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਆਓ ਅਤੇ ਗੱਲ ਕਰਦੇ ਹਾਂ ਅੱਗੇ ਜਿੱਥੇ ਕਿ ਸਾਡੇ ਭਾਈ ਸਾਹਿਬ ਜਿਹੜੇ ਨੇ ਦੋ ਭਾਈ ਸਾਹਿਬ ਨੇ ਉਹ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਆਪਣੀ ਅਸਲ ਲੁੱਕ ਵਿੱਚ ਆਪਣੇ ਅਸਲ ਰੰਗ ਦੇ ਵਿੱਚ ਜਿਹੜੇ ਨੇ ਉਹ ਲੈ ਕੇ ਆ ਰਹੇ ਨੇ ਗੱਲ ਕਰਦੇ ਹਾਂ ਜੀ ਅਸੀਂ ਆਪਣੇ ਸਿਵਲ ਇੰਜੀਨੀਅਰ ਸਾਹਿਬ ਨੂੰ ਕਿ ਉਹ ਕੀ ਕਰਵਾ ਰਹੇ ਨੇ ਜੀ ਬਾਬਾ ਜੀ ਇਸ ਤਰ੍ਹਾਂ ਕਿ ਅਸੀਂ ਨਾ ਇੱਕ ਇੱਥੇ ਵਰਕਸ਼ਾਪ ਇਸਟੈਬਲਿਸ਼ ਕੀਤੀ ਹੈ ਜਿਹਦੇ ਸਮਝ ਲਓ ਕਿ ਇੱਕ ਜਿਹੜਾ ਨਾ ਪੂਰਾ ਚੈਨਲ ਇੱਕ ਪ੍ਰੋਸੈਸ ਹੈ ਜਿਵੇਂ ਤਲਾ ਵੀਰੇ ਨੇ ਤੁਹਾਨੂੰ ਇੱਕ ਪਹਿਲੇ ਦਰਵਾਜ਼ੇ ਦੇ ਬਾਰੇ ਦਿਖਾਇਆ ਕੰਮ ਕਿ ਉਸ ਦੀ ਹਾਲਤ ਤੁਸੀਂ ਵੇਖੋਗੇ ਅਤੇ ਇਹ ਇਸ ਦੀ ਹਾਲਤ ਜਿਹੜੀ ਹੈ ਇਸ ਬੂਹੇ ਦੀ ਉਸ ਤੋਂ ਕਾਫੀ ਬਿਹਤਰ ਹੋ ਚੁੱਕੀ ਹੈ ਅਤੇ ਇਹ ਸਟੈਪ ਬਾਏ ਸਟੈਪ ਜਿਹੜੀ ਨਾ ਚੀਜ਼ ਚੱਲ ਰਹੀ ਹੈ ਇਹਦੇ 'ਤੇ ਉਹ ਜਿਹੜੇ ਸਬਜ਼ ਦੱਬੇ ਨੇ ਉਹ ਤਕਰੀਬਨ ਉਹ ਨਾ ਹੋਣੇ ਦੇ ਬਰਾਬਰ ਨੇ ਅਤੇ ਇਹ ਭਾਈ ਜੀ ਜਿਸ ਤਰ੍ਹਾਂ ਕੰਮ ਕਰ ਰਹੇ ਨੇ ਤਾਂ ਉਸਤਾਦ ਜੀ ਜਿਸ ਤਰ੍ਹਾਂ ਰੇਗਮਾ ਲਾ ਲੈਣ ਇੱਕ ਇੱਕ ਉਹਦੇ ਐਲੀਮੈਂਟ ਨੂੰ ਇਹ ਜਿਹੜੇ ਪਿੱਛੇ ਫੁੱਲ ਪਏ ਨੇ ਇਹ ਸਮਝੋ ਕਿ ਇੱਕ ਤਰ੍ਹਾਂ ਗ੍ਰੇਡੇਸ਼ਨ ਹੋਈ ਹੈ ਉਹ ਉਸਤਾਦ ਜੀ ਸਾਫ਼ ਕਰਦੇ ਨੇ ਉਹ ਪਹਿਲਾ ਫੁੱਲ ਥੋੜ੍ਹਾ ਘੱਟ ਸਾਫ਼ ਹੈ ਇਸ ਤਰ੍ਹਾਂ ਕਰਦੇ ਉਹਨੂੰ ਫਾਈਨ ਕਰਦੇ ਇਹ ਜਿਹੜਾ ਆਖਰੀ ਫੁੱਲ ਵਾ ਇਹ ਤਕਰੀਬਨ ਨੀਅਰ ਟੂ ਕੰਪਲੀਸ਼ਨ ਹੈ ਅਤੇ ਤੁਸੀਂ ਇਹ ਇੱਕ ਤਰ੍ਹਾਂ ਵੇਖ ਸਕਦੇ ਹੋ ਕਿ ਇੱਕ ਪ੍ਰੋਸੈਸ ਹੈ ਇੱਕ ਗ੍ਰੇਡੇਸ਼ਨ ਹੈ ਬੜੀ ਚਮਕ ਜੀ ਆ ਗਈ ਹੈ ਇੱਕ ਬੜੀ ਖੂਬਸੂਰਤੀ ਜੀ ਆ ਗਈ ਹੈ ਇਹਦੀ ਕੀ ਰੀਜ਼ਨ ਹੈ ਇਹਦੇ ਤੇ ਕੋਈ ਪਾਲਿਸ਼ ਇਹੋ ਜੀ ਹੈ ਜਾਂ ਕੀ ਇਹਦੀ ਵਜ੍ਹਾ ਇਹ ਹੈ ਕਿ ਜਿਹੜੀ ਇਹ ਲੱਕੜ ਹੈ ਇਹ ਦਿਆਰ ਦੀ ਜਿਹੜੀ ਲੱਕੜ ਹੈ ਇਹਦੀ ਬਿਊਟੀ ਹੈ ਕਿ ਇਹ 100 ਸਾਲ 150 ਸਾਲ ਵੀ ਇਹਨੂੰ ਗੁਜ਼ਰ ਜਾਣ ਉਸ ਤੋਂ ਬਾਅਦ ਜਿਵੇਂ ਇਹਨੂੰ ਸਾਫ਼ ਕੀਤਾ ਜਾਂਦਾ ਹੈ ਇਹ ਮਹਾਨ ਹੱਥ ਕਾਰੀਗਰਾਂ ਦੇ ਜਦੋਂ ਇਹਨਾਂ ਨੂੰ ਲੱਗਦੇ ਨੇ ਇਹ ਬਿਲਕੁਲ ਇਸੇ ਤਰ੍ਹਾਂ ਦੱਸਦੀ ਹੈ ਕਿ ਅੱਜ ਹੀ ਜਿਹੜਾ ਹੈ ਨਾ ਤੁਸੀਂ ਇਹਨੂੰ ਆਰੇ 'ਤੇ ਉਚੀਰ ਕੇ ਨਵੀਂ ਲਾਈ ਇੱਕ ਰੀਜ਼ਨ ਹੋਰ ਵੀ ਹੈ ਕਿ ਜਦੋਂ ਇਹ ਪੁਰਾਣੇ ਜਿਹੜੀ ਹਾਲਤ ਸੀ ਨਾ ਇਹਨਾਂ ਫੁੱਲਾਂ ਦੀ ਉਹ ਉਹਦੀ ਉਹਨਾਂ ਦੀ ਸਰਫੇਸ ਜਿਹੜੀ ਹੈ ਉਹ ਇੰਨੀ ਉਹ ਸਮੂਦ ਨਹੀਂ ਸੀ ਉਹ ਕਹਿ ਲਵੋ ਤੁਸੀਂ ਕਿ ਉਹਦੇ 'ਤੇ ਰੰਗ ਰੁੰਗ ਲੱਗ ਕੇ ਪਾਲਿਸ਼ ਲੱਗ ਕੇ ਉਹ ਕਾਫੀ ਟਾਈਮ ਵੀ ਗੁਜ਼ਰ ਗਿਆ ਸੀ ਬਿਲਕੁਲ ਟਾਈਮ ਵੀ ਗੁਜ਼ਰ ਗਿਆ ਸੀ ਨਾਲੇ ਉਹਦੀ ਜਿਹੜੀ ਵੁੱਡ ਕਾਰਵਿੰਗ ਵੀ ਸੀ ਨਾ ਉਹ ਵੀ ਇੰਨੀ ਸਮੂਦ ਨਹੀਂ ਸੀ ਅਤੇ ਅਸੀਂ ਇਹ ਤੁਸੀਂ ਦੇਖ ਰਹੇ ਹੋ ਕਾਰੀਗਰ ਸਾਹਿਬ ਸਾਡੇ ਉਸਤਾਦ ਲੱਗੇ ਨੇ ਉਹ ਉਹਨੂੰ ਉਸੀ ਜਿਹੜੀ ਕਾਰਵਿੰਗ ਸੀ ਨਾ ਉਹੀ ਜਿਹੜੀ ਕਾਰਵਿੰਗ ਸੀ ਉਹਨੂੰ ਰੇਗਮਾਲ ਦੇ ਨਾਲ ਹੋਰ ਸਮੂਦ ਕਰ ਰਹੇ ਸ਼ਾਇਦ ਉਸ ਦੌਰ ਦੇ ਵਿੱਚ ਇੰਨੀ ਫਿਨਿਸ਼ਿੰਗ ਦਾ ਖਿਆਲ ਨਾ ਰੱਖਿਆ ਜਾਂਦਾ ਹੋਵੇ ਮੁਖਤਲਿਫ ਰੀਜ਼ਨ ਹੋ ਸਕਦੀਆਂ ਸਾਡੇ ਮਤਲਬ ਉਸਤਾਦ ਜੀ ਨੇ ਹੀ ਇੱਕ ਓਬਜ਼ਰਵੇਸ਼ਨ ਸਾਨੂੰ ਦਿੱਤੀ ਸੀ ਕਿ ਹੋ ਸਕਦਾ ਕਿ ਉਹ ਜਿਹੜਾ ਕਾਰਵਿੰਗ ਜਿਹਨੇ ਕੀਤੀ ਸੀ ਉਹਦੇ ਨਾਲ ਹੈਲਪਰ ਨਾ ਹੋਵੇ ਕਿਉਂਕਿ ਇੰਜ ਹੁੰਦਾ ਕਿ ਜੇ ਇੱਕ ਬੰਦਾ ਕਾਰਵ ਕਰ ਰਿਹਾ ਤਾਂ ਨਾਲ ਉਹਦੇ ਹੈਲਪਰ ਉਸ ਵੇਲੇ ਤੁਹਾਨੂੰ ਪਤਾ ਕਿ ਇਲੈਕਟ੍ਰਿਕ ਮਸ਼ੀਨਾਂ ਤੇ ਘੱਟ ਹੀ ਸਨ ਐਗਜ਼ੈਕਟਲੀ ਲੇਕਿਨ ਥੋੜੇ ਸ਼ੈਣੀ ਦਾ ਕੰਮ ਜ਼ਿਆਦਾ ਸੀ ਹਾਂਜੀ ਸ਼ਾਇਦ ਇਹ ਵੀ ਹੋ ਸਕਦਾ ਕਿਉਂਕਿ ਅੱਜ ਸਾਡੇ ਕੋਲ ਗ੍ਰੈਂਡਰ ਨੇ ਰੇਗਮਾਰ ਹੈ ਸਾਡੇ ਕੋਲ ਬੜਾ ਕੁਛ ਹੈ ਜੀ ਲੱਕੜ ਨੂੰ ਆਰੇ ਚਰਾਈਦੇ ਨੇ ਜੀ ਉਸ ਵੇਲੇ ਤੇ ਇੰਨੀਆਂ ਮਸ਼ੀਨਾਂ ਨਹੀਂ ਸੀ ਤੇ ਬਿਲਕੁਲ ਕੁਛ ਕੁਛ ਵੀ ਰੀਜ਼ਨ ਹੋ ਸਕਦਾ ਹੈ ਲੇਕਿਨ ਉਸਕਾ ਵਨ ਆਫ ਦਾ ਰੀਜ਼ਨ ਵਟ ਵੀ ਓਬਜ਼ਰਵ ਕਿ ਜੀ ਹੋ ਸਕਦਾ ਉਸਕੇ ਸਾਥ ਉਸਕਾ ਹੈਲਪਰ ਨਾ ਹੋ ਮਤਲਬ ਜਬ ਜਬ ਜਿਸ ਤਰ੍ਹਾਂ ਕਾਰ ਹੋਆ ਤਾਂ ਕਿਉਂਕਿ ਉਸਕੇ ਕੁਛ ਐਜਸ ਸ਼ਾਰਪ ਜੀ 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 ਬਿਲਕੁਲ ਜੀ ਵਧੀਆ ਗੱਲ ਕੀਤੀ ਹੈ ਤੁਸੀਂ ਔਰ ਮੈਨੂੰ ਬੜਾ ਵਧੀਆ ਲੱਗ ਰਿਹਾ ਹੈ ਜਦੋਂ ਇਹ ਵਾਲੇ ਜਿਹੜੇ ਆਪਾਂ ਕਹਿ ਰਹੇ ਹਾਂ ਨਾ ਆਹ ਕਿੱਲ ਕਬਜ਼ੇ ਜਿਹੜੇ ਲੱਗੇ ਆ ਇਹਨਾਂ ਦੇ ਜਿਹੜੇ ਹੈਡਸ ਨੇ ਜਿਸ ਵੇਲੇ ਪਾਲਿਸ਼ ਹੋਣਗੇ ਨਾ ਆਪਾਂ ਤੁਹਾਨੂੰ ਬੇਦੀ ਮਹਿਲ ਦੇ ਉੱਤੇ ਮੈਂ ਬੜੇ ਕੋਲੋਂ ਦੀ ਜਾ ਕੇ ਇਹ ਜਿਹੜੇ ਕਹਿ ਲਵੋ ਤੁਸੀਂ ਫੁੰਮਣ ਜੇ ਬਣੇ ਹੋਏ ਆ ਨਾ ਵਿੱਚ ਇਹ ਬਹੁਤ ਹੀ ਖੂਬਸੂਰਤ ਲੱਗਦੇ ਨੇ ਜਦੋਂ ਇਹਨਾਂ ਨੇ ਪਾਲਿਸ਼ ਹੋ ਜਾਣਾ ਨਾ ਔਰ ਇਹਨਾਂ ਦੇ ਉੱਤੇ ਜਦੋਂ ਰੇਗਮਾਰ ਵੱਜਣਾ ਹੈ ਤਾਂ ਇੱਦਾਂ ਹੀ ਲੱਗਣੇ ਜਿੱਦਾਂ ਗੋਲਡ ਦੇ ਨੇ ਕਿਉਂਕਿ ਇਹ ਇੱਕ ਬਰਾਸ ਹੈ ਔਰ ਬਰਾਸ ਜਦੋਂ ਪਾਲਿਸ਼ ਹੁੰਦਾ ਤਾਂ ਬਿਲਕੁਲ ਗੋਲਡ ਦੀ ਹੀ ਲੁੱਕ ਦਿੰਦਾ ਅਤੇ ਵਧੀਆ ਲੱਗ ਰਿਹਾ ਜੀ ਬਹੁਤ ਅੱਛਾ ਲੱਗ ਰਿਹਾ ਹੋਪ ਕਿ ਤੁਹਾਨੂੰ ਵੀ ਇਹ ਚੀਜ਼ ਜਿਹੜੀ ਹੈ ਉਹ ਪਸੰਦ ਆਏਗੀ ਕਿ ਆਪਾਂ ਕਿਉਂ ਡਿਫਰੈਂਟ ਟੀਮਸ ਜਿਹੜੀਆਂ ਨੇ ਉਹਨਾਂ ਨੂੰ ਸਾਹਮਣੇ ਲੈ ਕੇ ਆ ਰਹੇ ਹਾਂ ਇਸ ਵਾਸਤੇ ਕਿ ਹਰ ਟੀਮ ਦੀ ਆਪਣੀ ਆਪਣੀ ਐਕਸਪਰਟੀ ਹੁੰਦੀ ਹੈ ਦੇਖੋ ਅੱਗੇ ਟੀਮ ਜਿਹੜੀ ਹੈ ਸਾਡੀ ਉਹ ਪਹਿਲੇ ਕੰਮ ਕਰ ਰਹੀ ਹੈ ਉਹ ਬਹੁਤ ਵਧੀਆ ਕਰ ਰਹੇ ਨੇ ਬਟ ਅੱਜ ਰੀਅਲੀ ਆਈ ਐਮ ਅਮੇਜ਼ਡ ਮੈਂ ਬੜਾ ਹੈਰਾਨ ਹੋਇਆ ਦੇਖ ਕੇ ਕਿ ਖਾਲੀ ਦੁਨੀਆ ਦੇ ਵਿੱਚ ਬਹੁਤ ਲੋਕ ਜਿਹੜੇ ਨੇ ਵੱਧ ਤੋਂ ਵੱਧ ਕਾਰੀਗਰ ਬੈਠੇ ਹੋਏ ਨੇ ਔਰ ਵੱਧ ਤੋਂ ਵੱਧ ਕੰਮ ਕਰਨ ਵਾਲੇ ਨੇ ਆਪਾਂ ਕਿਸੇ ਦੀ ਉਮਰ ਜਾਂ ਏਜ ਦੇਖ ਕੇ ਇਸ ਗੱਲੋਂ ਤਾਂ ਅਸੀਂ ਅੰਦਾਜ਼ਾ ਨਹੀਂ ਕਰ ਸਕਦੇ ਕੋਈ ਕਿੰਨਾ ਕੁ ਨੌਲੇਜ ਰੱਖਦਾ ਜਾਂ ਉਹਨੂੰ ਕਿੰਨਾ ਕੁ ਕੰਮ ਆਉਂਦਾ ਸੋ ਮੈਂ ਹੀ ਕਹਾਂਗਾ ਕਿ ਮੇਰੀਆਂ ਬਹੁਤ ਸਾਰੀਆਂ ਨੇਕ ਖੁਆਇਸ਼ਾਂ ਨੇ ਇਸ ਟੀਮ ਵਾਸਤੇ ਵੀ ਆਪਾਂ ਅੱਜ ਫਸਟ ਪ੍ਰੋਗਰਾਮ ਇਹਨਾਂ ਦੇ ਨਾਲ ਕਰ ਰਹੇ ਹਾਂ ਔਰ ਤੁਹਾਨੂੰ ਵੀ ਦੱਸ ਰਹੇ ਹਾਂ ਕਿ ਆਪਣੀ ਜਿਹੜੀ ਟੀਮ ਹੈ ਇਹ ਜਿਹੜੀ ਕਿ ਗੁਰਦੁਆਰਾ ਭਾਈ ਕਰਮ ਸਿੰਘ ਸ਼ਹੀਦ ਦੇ ਗੁਰਦੁਆਰੇ ਦੇ ਉੱਤੇ ਰੀਸਟੋਰੇਸ਼ਨ ਦਾ ਕੰਮ ਕਰਨ ਜਾ ਰਹੀ ਹੈ ਇਹ ਬਹੁਤ ਐਨਰਜੈਟਿਕ ਹੈ ਔਰ ਇਹਨਾਂ ਦੀ ਟਾਈਮ ਸਕੈਜੂਅਲ ਬਹੁਤ ਵਧੀਆ ਹੈ ਕਿਉਂਕਿ ਮੈਂ ਆਪਾਂ ਤੁਹਾਨੂੰ ਦਿਖਾਇਆ ਸੀ
ਇਹਨਾਂ ਦੇ ਸੈਂਪਲ ਤਿਆਰ ਕਰਨ ਦਾ, ਹੋਦੀਆਂ ਤਿਆਰ ਕਰਨ ਦਾ, ਔਰ ਜਗ੍ਹਾ ਦੀ ਸਕ੍ਰੈਪ ਕਰਨ ਦਾ, ਅਤੇ ਉਹ ਬਹੁਤ ਇੱਕ ਰਿਕਾਰਡ ਟਾਈਮ ਦੇ ਵਿੱਚ ਜਿਹੜਾ ਆਪਾਂ ਦਿਖਾਇਆ, ਔਰ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਦੁਬਾਰਾ, ਔਰ ਇੰਨੀ ਤੇਜ਼ੀ ਦੇ ਨਾਲ ਕਿ ਵੁੱਡ ਦਾ ਕੰਮ ਵੀ ਨਾਲੋਂ ਨਾਲ ਸ਼ੁਰੂ ਹੋ ਗਿਆ, ਨਾਲ ਦੀ ਨਾਲ ਜਿਹੜਾ ਸੈਂਪਲ ਵਾਲਾ ਵੀ ਕੰਮ ਸ਼ੁਰੂ ਹੋ ਗਿਆ। ਅਤੇ ਮੈਂ ਇਹੀ ਦੇਵਾਂਗਾ ਕਿ ਕ੍ਰੈਡਿਟ ਦੇਵਾਂਗਾ ਰਣਜੀਤ ਨਿਗਾਰਾਂ ਨੂੰ ਕਿ ਉਹਨਾਂ ਦੀ ਡੈਡੀਕੇਸ਼ਨ ਜਿਹੜੀ ਹੈ ਉਹ ਗੁਰੂ ਘਰਾਂ ਵਾਸਤੇ ਬਹੁਤ ਹੀ ਜ਼ਿਆਦਾ ਕਹਿ ਲਵੋ ਕਿ ਬਰੀਕੀ ਦੇ ਨਾਲ ਹੈ। ਉਹ ਇਹ ਜਿਹੜਾ ਟਾਈਮ ਮਿਲਿਆ ਹੋਇਆ ਇਹਨੂੰ ਜ਼ਾਇਆ ਨਹੀਂ ਕਰਨਾ ਚਾਹੁੰਦੇ, ਔਰ ਚਾਹੁੰਦੇ ਹੈ ਕਿ ਘੱਟ ਟਾਈਮ ਸਮੇਂ ਦੇ ਵਿੱਚ ਜਾਂ ਘੱਟ ਟਾਈਮ ਦੇ ਵਿੱਚ ਵਕਤ ਦੇ ਵਿੱਚ ਬਹੁਤੇ ਤੋਂ ਬਹੁਤਾ ਕੰਮ ਕੀਤਾ ਜਾ ਸਕੇ। ਚੱਲ ਰਹੇ ਹਾਂ ਅਸੀਂ ਅੱਗੇ, ਮਜ਼ੀਦ ਤੁਹਾਨੂੰ ਦੱਸਦੇ ਹਾਂ। ਯੂ ਆਰ ਵਾਚਿੰਗ ਰਣਜੀਤ ਨਿਗਾਰਾ ਨੋਨ ਪ੍ਰੋਫਿਟ ਔਰਗਨਾਈਜੇਸ਼ਨ ਮੰਟਿਕਾ ਸਿਟੀ ਕੈਲੀਫੋਰਨੀਆ ਸਟੇਟ USA, ਔਰ ਸਾਡੇ ਹੈਡ ਨੇ ਸਤਪ੍ਰੀਤ ਸਿੰਘ ਜੀ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਚੱਲਾਂ, ਬੀ ਵਾਰ ਐਂਡ ਕੇਅਰਫੁਲ, ਪਾਕਿਸਤਾਨ ਸਮੇਤ, ਈਸਟ ਪੰਜਾਬ ਸਮੇਤ, ਪੂਰੀ ਦੁਨੀਆ ਦੇ ਵਿੱਚ ਰਣਜੀਤ ਨਿਗਾਰਾ ਦੀ ਕੋਈ ਬ੍ਰਾਂਚ ਨਹੀਂ ਹੈ, ਨਾ ਹੀ ਕੋਈ ਕੰਟਰੀ ਹੈੱਡ ਹੈ, ਨਾ ਹੀ ਸਾਡਾ ਕੋਈ ਡਾਇਰੈਕਟਰ ਜਾਂ ਇੱਦਾਂ ਦਾ ਕੋਈ ਵੀ ਲੋਕ ਵਰਤ ਰਹੇ ਨੇ ਆਪਣੇ ਨਾਮ ਦੇ ਨਾਲ ਕਿ ਮੈਂ ਰਣਜੀਤ ਨਿਗਾਰਾ ਨੂੰ ਪ੍ਰਜੈਂਟ ਕਰ ਰਿਹਾ ਵਾਂ। ਰਣਜੀਤ ਨਿਗਾਰਾ ਨੂੰ ਜੋ ਪ੍ਰਜੈਂਟ ਕਰ ਰਹੇ ਨੇ ਉਹ ਲੋਕ ਤੁਸੀਂ ਕੰਟੀਨਿਊਲੀ ਵੀਡੀਓਜ਼ 'ਚ ਵੀ ਦੇਖ ਰਹੇ ਹੋ, ਔਰ ਉਹਨਾਂ ਦੇ ਨਾਮ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ, ਚਾਹੇ ਉਹ ਬੈਕ ਸਕਰੀਨ 'ਤੇ ਨੇ, ਚਾਹੇ ਉਹ ਫਰੰਟ ਦੇ ਉੱਤੇ ਨੇ। ਜਿਸ ਤਰ੍ਹਾਂ ਕਿ ਭਾਈ ਸਾਹਿਬ, ਅਸੀਂ ਤੁਹਾਨੂੰ ਅੱਜ ਉਹਨਾਂ ਨਾਲ ਇੰਟਰੋ ਕੀਤਾ ਵਾ, ਜਿਸ ਤਰ੍ਹਾਂ ਕਿ ਭਾਈ ਤਲਾ ਸ਼ਾਹਿਦ ਸਾਹਿਬ, ਜੁਨੇਰ ਤਾਰੜ ਸਾਹਿਬ ਜਿਹੜੇ ਨੇ, ਹੁਣ ਇਹਨਾਂ ਦੇ ਇੰਟਰਵਿਊਜ਼ ਜਿਹੜੇ ਨੇ ਜਿੱਦਾਂ ਆਪਾਂ ਚੋਹਾ ਸਾਹਿਬ ਤੋਂ ਤੁਹਾਨੂੰ ਦਿਖਾਉਂਦੇ ਹਾਂ, ਇਸੇ ਤਰ੍ਹਾਂ ਇਹਨਾਂ ਦੀ ਅਪਡੇਟਸ ਆਉਂਦੀਆਂ ਜਾਣਗੀਆਂ, ਔਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਇੱਥੇ ਕਿਹੜੀ ਆਰਕੀਟੈਕਚਰਲ ਟੀਮ ਔਰ ਕਿਹੜੀ ਕਿਹੜੀ ਲੇਬਰ ਜਿਹੜੀ ਹੈ ਉਹ ਘਰ ਸੇਵਾ ਦੀ ਜਿਹੜੀ ਹੈ ਡਿਊਟੀ ਉਹ ਨਿਭਾ ਰਹੀ ਹੈ। ਤਾਂ ਸੋ ਕਿਸੇ ਵੀ ਭਰਮ ਭੁਲੇਖੇ ਦੇ ਵਿੱਚ ਨਹੀਂ ਆਉਣਾ, ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਵੀ ਤੁਸੀਂ ਡੋਨੇਸ਼ਨ ਜਾਂ ਕਿਸੇ ਕਿਸਮ ਦਾ ਦਸਵੰਧ ਜਿਹੜਾ ਉਹ ਕਿਸੇ ਦੇ ਹੱਥ 'ਚ ਨਹੀਂ ਦੇਣਾ। ਯੂ ਕੈਨ ਡਾਇਰੈਕਟਲੀ ਸਬਮਿਟ ਯੋਰ ਡੋਨੇਸ਼ਨਸ ਇਨ ਆ ਇੰਟਰਨੈਸ਼ਨਲ ਅਕਾਊਂਟ ਆਫ ਦਾ ਰਣਜੀਤ ਨਿਗਾਰਾ, ਔਰ ਈਚ ਐਂਡ ਐਵਰੀ ਪੈਨੀ ਦਾ ਰਿਕਾਰਡ ਜਿਹੜਾ ਉਹ US ਗੌਰਮੈਂਟ ਕੋਲ ਹੈ। ਸੋ ਭਾਈ ਸਤਪ੍ਰੀਤ ਸਿੰਘ ਕੋਲ ਜੀ ਨਹੀਂ ਹੈ, US ਗੌਰਮੈਂਟ ਕੋਲ ਹੈ, ਕਿਉਂਕਿ ਸਟੇਟ ਬੈਂਕ ਆਫ ਦੀ ਅਮੈਰੀਕਾ ਦੇ ਵਿੱਚ ਉਹ ਸਾਰੀ ਡੋਨੇਸ਼ਨ ਇਕੱਠੀ ਹੁੰਦੀ ਹੈ, ਔਰ ਉਸ ਤੋਂ ਬਾਅਦ ਪੂਰਾ ਰਿਕਾਰਡ ਸਾਹਮਣੇ ਆਉਂਦਾ ਈਚ ਐਂਡ ਐਵਰੀ ਪੈਨੀ ਦਾ ਕਿ ਇੱਕ ਇੱਕ ਪੈਨੀ ਜਿਹੜਾ ਉਹ ਕਿੱਥੇ ਖਰਚ ਹੋ ਰਿਹਾ ਹੈ, ਔਰ ਹਰ ਮਹੀਨੇ ਦੀ ਉਹਦੀ ਡਿਟੇਲ ਜਿਹੜੀ ਹੈ ਉਹ ਗੌਰਮੈਂਟ ਜਿਹੜੀ ਹੈ ਉਹਨੂੰ ਕਰਦੀ ਹੈ। ਤਾਂ ਸੋ ਦੂਸਰੀ ਗੱਲ ਇੱਕ ਹੋਰ ਦੱਸਦਾ ਚੱਲਾਂ ਕਿ ਭਾਈ ਸਤਪ੍ਰੀਤ ਸਿੰਘ ਜੀ ਖਾਲੀ ਰੀਸਟੋਰੇਸ਼ਨ ਦੇ ਵਿੱਚ ਐਕਸਪਰਟ ਨਹੀਂ, ਬਲਕਿ ਇਹ ਇੱਕ ਇਕੋਨੋਮਿਸਟ ਨੇ, ਮਹਿੰਗੇ ਤਰੀਨ ਇਕੋਨੋਮਿਸਟ ਨੇ ਇਸ ਵੇਲੇ ਕੈਲੀਫੋਰਨੀਆ ਦੇ। ਨਾਲ ਦੀ ਨਾਲ ਇਹਨਾਂ ਨੂੰ ਕਹਿ ਲਓ ਕਿ ਪੰਜਾਬੀ ਸੱਭਿਆਚਾਰ ਉਹਦਾ ਬਹੁਤ ਸ਼ੌਕ ਹੈ, ਔਰ ਹਾਲ ਵਿੱਚ ਹੀ ਇਹਨਾਂ ਨੇ TV ਲਾਂਚ ਕੀਤਾ ਰਣਜੀਤ ਨਿਗਾਰਾ ਦਾ, WebTV। ਬਹੁਤ ਜਲਦੀ ਸਾਰੀਆਂ ਵੀਡੀਓਜ਼ ਜਿਹੜੀਆਂ ਨੇ WebTV ਔਫ ਰਣਜੀਤ ਨਿਗਾਰਾ ਦੇ ਉੱਤੇ ਤੁਸੀਂ ਦੇਖ ਸਕੋਗੇ, ਔਰ ਅਸੀਂ ਤੁਹਾਨੂੰ ਲਿੰਕ ਭੇਜਾਂਗੇ ਕਿ ਕਿਹੜੇ ਕਿਹੜੇ ਕੰਟਰੀ ਦੇ ਵਿੱਚ ਕਿਹੜੇ ਕਿਹੜੇ TV ਦੇ ਉੱਤੇ ਤੁਹਾਨੂੰ ਕਿੰਨੇ ਵਜੇ ਇਹ ਪ੍ਰੋਗਰਾਮ ਜਿਹੜਾ ਉਹ ਚੱਲਿਆ ਕਰੂਗਾ। ਔਰ ਉਸ ਤੋਂ ਬਾਅਦ ਸਿੱਖ ਰੈਫਰੈਂਸ ਲਾਇਬ੍ਰੇਰੀ, ਜੀ ਸਿੱਖ ਰੈਫਰੈਂਸ ਲਾਇਬ੍ਰੇਰੀ ਵੈ ਉੱਦਾਂ ਤਾਂ ਤੁਹਾਨੂੰ ਈਸਟ ਪੰਜਾਬ 'ਚ ਸੁਣਨ ਨੂੰ ਮਿਲਦੀ ਹੈ ਜਾਂ ਇੰਡੀਆ ਦੇ ਵਿੱਚ ਮਿਲਦੀ ਹੈ, ਬਟ ਅਮੈਰੀਕਾ ਦੇ ਵਿੱਚ ਵੱਡੀ ਇੱਕ ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈ ਉਹ ਰਜਿਸਟਰਡ ਹੋ ਚੁੱਕੀ ਹੈ, ਅਤੇ ਉਹ ਵੀ ਸਿਹਰਾ ਜਾਂਦਾ ਹੈ ਭਾਈ ਸਤਪ੍ਰੀਤ ਸਿੰਘ ਜੀ ਦੇ ਨਾਲ, ਜਿਹੜੇ ਕਿ ਕਹਿ ਲਵੋ ਤੁਸੀਂ ਕਿ ਪੁਰਾਤਨ ਜਿੰਨੇ ਵੀ ਸਾਖੀਆਂ ਨੇ ਬਾਬਾ ਜੀ ਦੀਆਂ, ਔਰ ਉਹਨਾਂ ਨਾਲ ਸਿੱਖ ਇਤਿਹਾਸ ਨਾਲ ਜੁੜੇ ਹੋਏ ਜਿੰਨੇ ਵੀ ਅਕਾਊਂਟ ਨੇ, ਦਰਬਾਰੇ ਅਖਬਾਰੇ ਖਾਲਸਾ, ਜਾਂ ਕਹਿ ਲਵੋ ਤੁਸੀਂ ਕਿ ਭਾਈ ਮਰਦਾਨਾ ਜੀ ਵਾਲੀ, ਜਾਂ ਕਹਿ ਲਵੋ ਤੁਸੀਂ ਕਿ ਸਾਖੀਆਂ ਜਿਹੜੀਆਂ ਨੇ, ਜਨਮ ਸਾਖੀਆਂ ਨੇ ਭਾਈ ਬਾਲਾ ਜੀ ਵਾਲੀ, ਉਸ ਤੋਂ ਇਲਾਵਾ ਜਿੰਨੇ ਵੀ ਵੱਡੇ ਵੱਡੇ ਨਾਮ ਨੇ, ਉਹ ਸਾਰੇ ਦੇ ਸਾਰੇ ਰੈਫਰੈਂਸਿਸ ਤੁਹਾਨੂੰ ਕਿੱਥੇ ਮਿਲਣਗੇ, ਉਹ ਤੁਹਾਨੂੰ ਮਿਲਣਗੇ ਭਾਈ ਸਤਪ੍ਰੀਤ ਸਿੰਘ ਜੀ ਜਿਹੜੀ ਲਾਇਬ੍ਰੇਰੀ ਬਣਾ ਰਹੇ ਨੇ, ਸਿੱਖ ਰੈਫਰੈਂਸ ਲਾਇਬ੍ਰੇਰੀ USA ਦੇ ਵਿੱਚ। ਅਤੇ ਬਹੁਤ ਜਲਦ ਆਪਾਂ ਉਹ ਵੀ ਤੁਹਾਨੂੰ ਇੰਟਰੋਡਿਊਸ ਕਰਵਾਵਾਂਗੇ ਕਿ ਉੱਥੇ ਤੁਸੀਂ ਤੁਹਾਨੂੰ ਕੀ ਮਿਲ ਸਕੇਗਾ ਔਨਲਾਈਨ, ਅਗਰ ਕਹੋ ਤਾਂ ਇੱਕ ਵਿਦਿਆ ਸਾਗਰ ਹੋਏਗਾ, ਭਾਗ ਉਹਦੇ ਨੇ ਜਿੰਨੇ ਲੈਣੇ ਨੇ, ਠੀਕ ਹੈ ਜੀ। ਸਿੱਖਣਾ ਜਿੰਨੇ ਆ ਉਹਦੇ ਵਾਸਤੇ ਉਹ ਚੀਜ਼ਾਂ ਬਹੁਤ ਅਨਮੁੱਲੀਆਂ ਨੇ, ਬਾਕੀ ਗੱਲਾਂ ਕੀਤੀਆਂ ਤਾਂ ਬਹੁਤ ਵੱਡੀਆਂ ਹੁੰਦੀਆਂ। ਅੱਗੇ ਚੱਲਦੇ ਹਾਂ ਕਿ ਸਾਨੂੰ ਇੰਜੀਨੀਅਰ ਸਾਹਿਬ ਦੱਸਣਗੇ ਕਿ ਮਟੀਰੀਅਲ ਕਿੱਦਾਂ ਤਿਆਰ ਹੋ ਰਿਹਾ ਹੈ, ਕੀ ਚੀਜ਼ਾਂ ਨੇ, ਕੀ ਰੇਸ਼ੋ ਹੈ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਚੋਹਾ ਸਾਹਿਬ। ਚੱਲ ਰਿਹਾ,